ਅੱਜ ਦੀ ਵੀਰੇ ਜਿਹੜੀ ਵੀਡੀਓ ਹੈਗੀ ਇਹਦੇ ਵਿੱਚ ਜਿਹੜੇ ਸਬਵੂਫਰ ਆ ਉਹ ਪੁਰਾਣੇ ਆ। 12 ਇੰਚ ਦੇ 1800 ਵਾਟ ਵਾਲੇ ਸਬਵੂਫਰ ਆ ਦੋ। ਬਾਕੀ ਸਾਰਾ ਜਿਹੜਾ ਸਿਸਟਮ ਆ ਉਹ ਨਵਾਂ ਲੱਗਾ ਜੀ। ਸਪੀਕਰ, ਪੇਟੀ, ਐਂਪਲੀਫਾਇਰ। ਇਹ ਵੀਰ ਕੋਲੇ ਆਪਦੇ ਪਹਿਲਾਂ ਸਬਵੂਫਰ ਸੀਗੇ। ਕਾਫੀ ਪਰੇਸ਼ਾਨ ਸੀ ਵੀਰ, ਕਿਤੇ ਐਂਪ ਮੱਚ ਜਾਂਦਾ ਸੀ, ਕਿਤੇ USB ਪਲੇਅਰ ਜਿਹੜਾ CD ਪਲੇਅਰ ਸੀ ਉਹ ਖ਼ਰਾਬ ਹੋ ਜਾਂਦਾ ਸੀ। ਅਤੇ ਉਹਦੀ ਵਜ੍ਹਾ ਨਾਲ ਆਪਣੀ ਇਹਨਾਂ ਨੇ ਵੀਡੀਓ ਦੇਖੀ ਸੀ, ਉਸ ਤੋਂ ਬਾਅਦ ਆਏ ਆ। ਹੁਣ ਇਹਨਾਂ ਨੂੰ ਸਬਵੂਫਰ ਜਿਹੜੇ ਹੈਗੇ ਇਹਨਾਂ ਦੇ ਕਾਫੀ ਵੈਸੇ ਪੁਰਾਣੇ ਆ, ਉਹ ਲਾ ਕੇ ਦਿੱਤੇ ਆ। ਬਾਕੀ ਜਿਹੜਾ ਸਿਸਟਮ ਆ ਐਂਪਲੀਫਾਇਰ, ਪੇਟੀ, ਸਪੀਕਰ ਉਹ ਸਭ ਕੁਛ ਨਵੇਂ ਲੱਗੇ ਆ। ਮਲਟੀ ਕਲਰ LED ਲਾਈਟ ਇਹਦੇ ਵਿੱਚ।